हाँ जी, सत श्री अकाल जी सारे नूं। होप सो तुसीं सारे जणे वधिया होंगे ते वेलकम आ तुहाडा सारिआं दा अपने यूट्यूब चैनल वीरपाल कौर 18 ते। ते असीं अज व्लॉग शुरुआत करन लगे हां। किन्ना टाइम हो गया उमिंदर? दो ढाई बज गए। पहलां असीं मॉर्निंग व्लॉग शुरू करना सीगा, फिर व्लॉग मॉर्निंग तां नहीं दित्ता वी थोड़े काम कार जल्दी नबेड़ने सीगे असीं, क्योंकि अज दिल खुश ते मम्मी चल गए ते सानूं करके कल्ले, असीं कल्ले रह गए हुण। सुनसान जिहा होया पिआ। पता की आदत आ मम्मी दी? की आदत आ मम्मी ने, जे सौंगी तां उहनूं आई पता लग्गिआ वी मैं कित्थे पई हां, ते जे उहनूं नहीं सुती तां मम्मी ने कदे मेरे कोल जावण ना कदे अमरिंदर कोल, जे असीं कल्लियां कल्लियां वी पंगा ना मम्मी ने उत्थे ही तुरे फिरना, तां करके थोड़ा जिहा असीं अज कल्लियां जिहीआं रहिआं मैं ते अमरिंदर। फिर असीं डैडी ने सौदा लिख के दित्ता सी इक, चल सौदे च कोई खाण पीण चीज़ मंगा लईए, कोई माड़ा मोटा खाण पीण दा एंटरटेनमेंट कर लेंगे। तो एक मैं तो अमरिंदर ने हुण असीं बनाउणी आ मैगी, ते उहदी वी आपां तुहानूं क्विक जिही रैसपी तुहानूं देवांगे, है ना, वी आपां जिहड़ी पहाड़ां वाली मैगी किवें बनाउणे हुंदे आ। तो वह आप फिर डैडी तो सौदा सौदा मंगाया, जो डैडी आ गए फिर आप उदों बनावांगे। तो उन्ना टाइम थोड़ा मैं कोई गलबात सुना दिनी है फिर सच। हाँ, मैंने गल याद आ गई, एक अपनी भैन का मैंने फोन आता हूँ इंस्टाग्राम से, यूके तो फोन आता हूँ, तो एक दी का फोन आया सीगा, हुण मैनूं नाम नहीं याद आ, हरीगढ़ के कोल ही कोई उन्हां दा पिंड आ, उन्हां दा रात ही फोन आया सीगा। थैंक यू सो मच जिहड़े तुसीं मतलब थोड़े जिहा थोड़ा टाइम कढ के है ना साडे लई वी कॉल करदे हो। कई बार फोन पिक नहीं हों, क्योंकि कई बार ब्लॉग से एडिटिंग करी जाने होंने, है ना, ब्लॉग से कही जा वीरपाल पशुआ चुनती है, फोन से ब्लॉग की एडिटिंग करी जाने होंने, तो जां फिर मैं पशुआ चुनी हाँ। तो वैसे भी मोस्टली जे असीं कोई भी काम करदे एक इंस्टाग्राम की ना एक्चुअली नोटिफिकेशन ऑफ की हुई है, ज्यादा लाइक्स वगैरह भी आते रहते हैं, है ना, भी टन टन वजी आती रही है, कमेंट आ गया। सारे ऐप की नोटिफिकेशन ऑफ रख दी हाँ, कल्ले व्हाट्सएप में, कई बार तो मैं व्हाट्सएप की भी ऑफ कर दी, मैंने पता ना लगे जो मैं फोन चेक, मैं पता लगे भी जा किसी का मैसेज आया या फोन आया, बहुत वधिया लगदे आ। ते ओह कहिंदे वी सानू मतलब मैं उन्होंने आके मैं तुहानू वी असीं तां सारा दिन काम ही कर दिंदे आ, ਉਹ ਕਹਿੰਦੇ ਸਾਨੂੰ ਕੰਮ ਹੀ ਵਧੀਆ ਲੱਗਦੇ ਆ ਵੀ ਜਿਹੜੇ ਤੁਸੀਂ ਮਤਲਬ ਨਿੱਕੇ ਨੇ ਕੰਮ ਕਰਦੇ ਹੁੰਦੇ ਹੋ, ਹਨਾ। ਇੱਕ ਦੇ ਕਹਿੰਦੇ ਸੀਗੇ, ਕਹਿੰਦੇ ਤੁਹਾਡੀ ਏਜ ਦੇ ਬੱਚਿਆਂ ਨੂੰ ਆਏ ਵੀ ਨਹੀਂ ਪਤਾ ਹੁੰਦਾ ਵੀ ਲੇਟੀ ਕੀ ਹੁੰਦੀ ਹੈ। ਹਾਂਜੀ, ਉਹ ਰਾਤ ਕਹੀ ਜਾਂਦੇ ਸੀ, ਕਹਿੰਦੇ ਤੁਹਾਡੀ ਏਜ ਦੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਵੀ ਲੇਟੀ ਕੀ ਹੁੰਦੀ ਹੈ, ਜਾਂ ਹੁਣ ਤੁਸੀਂ ਜਿਵੇਂ ਚੁੱਲ੍ਹੇ ਵਗੈਰਾ ਤੇ ਕੰਮ ਕਰਦੇ ਹੋ, ਹਨਾ, ਵੀ ਕਹੀ ਜਿਵੇਂ ਹੁਣ ਤੁਹਾਡੀ ਉਮਰ ਦੀਆਂ ਕੁੜੀਆਂ ਨੇ ਉਹ ਐਂ ਕਹਿ ਦਿੰਦੀਆਂ ਵੀ ਲੈ ਵੀ ਸਾਡਾ ਤਾਂ ਥੋੜੀ ਮਤਲਬ ਨੰਬਰ ਹੀ ਡਾਊਨ ਹੋ ਜਾਣਗੇ, ਵੀ ਜੇ ਅਸੀਂ ਚੁੱਲ੍ਹੇ ਤੇ ਰੋਟੀ ਪਕਾ ਲਈ ਗੈਸ ਤੇ ਪਕਾ ਕੇ ਵੀ ਐਂ ਕੋਈ ਪੰਜਾ ਚਾਰ ਗੱਲਾਂ ਬਾਤਾਂ ਵੀ ਆਪਾਂ ਐਂ ਮਾਹੌਲ ਨੂੰ ਲੈ ਕੇ ਕਰ ਲਈਦੀਆਂ, ਹੈ ਨਾ, ਵੀ ਜਦੋਂ ਕਿਸੇ ਦਾ ਫੋਨ ਆਉਂਦਾ। ਅਤੇ ਕਈ ਮਤਲਬ ਮੈਨੂੰ ਮੈਸੇਜ ਕਰ ਦਿੰਦੇ ਵੀ ਤੁਸੀਂ ਵੀ ਮੈਂ ਹੈਲੋ ਦਾ ਮੈਸੇਜ ਭੇਜਿਆ ਵੀ ਤੁਸੀਂ ਉਹ ਰਿਪਲਾਈ ਨਹੀਂ ਕੀਤਾ, ਮੈਂ ਰਾਤ ਉਹਨਾਂ ਨੂੰ ਵੀ ਇਹੀ ਗੱਲ ਕਲੀਅਰ ਕੀਤੀ ਸੀ ਵੀ ਬਾਈ ਮੈਂ ਹੈਲੋ ਦੇ ਮੈਸੇਜ ਦਾ ਕਦੇ ਰਿਪਲਾਈ ਨਹੀਂ ਕਰੂੰਗੀ, ਕਿਉਂਕਿ ਬਹੁਤ ਫੇਕ ਆਈਡੀਆਂ ਜਾਂ ਹੈ ਨਾ ਵੀ ਵੈਸੇ ਹੈਲੋ ਭੇਜ ਦਿੰਦੇ ਆ ਜਦੋਂ ਤੁਹਾਨੂੰ ਕੋਈ ਕੰਮ ਹੁੰਦਾ। ਕਈ ਵਾਰੀ ਨਾ ਕਿਸੇ ਦਾ ਇੱਕ ਫਾਲੋਅਰ ਵੀ ਨਹੀਂ ਹੁੰਦਾ, ਜ਼ੀਰੋ ਪੋਸਟ ਹੁੰਦੀ ਆ, ਕੋਈ ਡੀਪੀ ਨਹੀਂ ਹੁੰਦੀ, ਉਹੀ ਮੈਸੇਜ ਭੇਜਿਆ ਪੈ ਹੁੰਦਾ ਹੈਲੋ, ਫਿਰ ਉਹ ਡਿਲੀਟ ਆਲ ਕਰਨੇ ਪੈਂਦੇ ਆ। ਮਤਲਬ ਕਈ ਵਾਰੀ ਕੋਈ ਸੂਟਾਂ ਦਾ ਕੰਮ ਹੁੰਦਾ ਹੈ ਨਾ, ਤਾਂ ਵੀ ਤੁਸੀਂ ਫਿਰ ਸੂਟਾਂ ਦੇ ਰਿਗਾਰਡਿੰਗ ਜਾਂ ਕੋਈ ਫੋਟੋ ਭੇਜ ਕੇ ਜਾਂ ਪ੍ਰਾਈਸ ਪੁੱਛਣਾ ਹੁੰਦਾ ਉਵੇਂ ਪੁੱਛ ਲਿਆ ਕਰੋ, ਅਤੇ ਅਦਰਵਾਈਜ਼ ਜਿਵੇਂ ਤੁਸੀਂ ਵਲੌਗ ਵਗੈਰਾ ਦੇਖਦੇ ਹੋ ਫਿਰ ਤੁਸੀਂ ਉੱਦਾਂ ਹੀ ਲਿਖ ਕੇ ਮੈਸੇਜ ਕਰਦਿਆ ਕਰੋ, ਫਿਰ ਮੈਂ ਜ਼ਰੂਰ ਰਿਪਲਾਈ ਕਰੂੰਗੀ। ਬਟ ਜਿਹੜੇ ਹੈਲੋ ਵਾਲੇ ਮੈਸੇਜ ਆਉਂਦੇ ਉਹ ਤਾਂ ਘੱਟੋ ਘੱਟ ਸ਼ਾਮ ਨੂੰ 100 ਆ ਜਾਂਦੇ ਹੁੰਦੇ ਆ, ਮੈਂ 100 ਦੇ 100 ਹੀ ਡਿਲੀਟ ਕਰ ਦਿੰਦੀ ਹਾਂ, ਮੈਂ ਚੈੱਕ ਨਹੀਂ ਕਰਦੀ ਹੁੰਦੀ, ਹੈ ਨਾ। ਇਹੀ ਦੋ ਚਾਰ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਕਲੀਅਰ ਕਰਨੀਆਂ ਸੀ। ਅਤੇ ਆਪਣੇ ਦੂਜਾ ਹੁਣ ਵੈਡਿੰਗ ਸੀਜ਼ਨ ਆ ਗਿਆ, ਅਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਸੂਟਾਂ ਦੇ ਆਰਡਰ ਦੇਣੇ ਆ ਤਾਂ ਜ਼ਰੂਰ ਡੀਐਮ ਕਰੋ ਆਪਾਂ ਨੂੰ ਸਿਸਟਰ ਲਈ ਵਾਸਤੇ। ਅਤੇ ਬਾਕੀ ਜਿਹੜੇ ਆਪਾਂ ਹੁਣ ਰੀਲਸ ਵਗੈਰਾ ਪਾਈ ਜਾਂਦੇ ਹਾਂ, ਹੈ ਨਾ, ਜੇ ਉਹਨਾਂ 'ਚੋਂ ਕਿਸੇ ਦਾ ਵੀ ਕਿਸੇ ਨੇ ਪ੍ਰਾਈਜ਼ ਪੁੱਛਣਾ ਤਾਂ ਮੈਂ ਅਮਰਿੰਦਰ ਸੋਚਦੀ ਹਾਂ, ਅਮਰਿੰਦਰ ਤੂੰ ਆਹ ਵਲੌਗ ਦੇ ਪਿੱਛੇ ਆਪਣੀਆਂ ਉਹ ਰੀਲਸ ਵਗੈਰਾ ਸੂਟਾਂ ਦੇ ਅਸੀਂ ਉਹ ਸੈਂਡ ਮਤਲਬ ਐਡ ਕਰ ਦੂਗੇ ਅਮਰਿੰਦਰ, ਅਤੇ ਜੇ ਕਿਸੇ ਨੇ ਵੀ ਉਹ ਮਤਲਬ ਆਪਣੇ ਕੋਲ ਰੈਡੀ ਪਏ ਆ ਸੂਟ, ਜੇ ਕਿਸੇ ਨੇ ਵੀ ਬਾਏ ਕਰਨੇ ਆ ਤਾਂ ਮੈਨੂੰ ਉਹ ਸਕਰੀਨਸ਼ਾਟ ਲੈ ਕੇ ਇੰਸਟਾਗ੍ਰਾਮ 'ਤੇ ਡੀਐਮ ਕਰੋ, ਅਤੇ ਪ੍ਰਾਈਜ਼ ਵੀ ਜੈਨੂਅਨ ਆ ਉਹਨਾਂ ਦਾ, ਜੈਨੂਅਨ ਪ੍ਰਾਈਜ਼ ਆ, ਉਹ ਆਪਣੇ ਕੋਲ ਸੂਟ ਰੈਡੀ ਪਏ ਆ। ਸੌਦੇ ਦਾ ਮੇਰੇ ਵੈਸੇ ਅਸੀਂ ਮੰਗਾਇਆ ਸੀ ਜਿਵੇਂ ਮੈਗੀ ਵਗੈਰਾ ਹੁੰਦੀ ਹੈ ਨਾ ਐਵੇਂ ਦੀਆਂ ਚੀਜ਼ਾਂ, ਬਟ ਮੈਨੂੰ 1% ਵੀ ਉਮੀਦ ਨਹੀਂ ਸੀਗੀ ਵੀ ਡੈਡੀ ਮੇਰੀ ਫੇਵਰੇਟ ਚੀਜ਼ ਲੈ ਕੇ ਆਉਣਗੇ, ਸੋਨ ਪਾਪੜੀ। ਅਤੇ ਜਦੋਂ ਅਸੀਂ ਸੌਦਾ ਦੇਖਿਆ, ਜਦੋਂ ਸੋਨ ਪਾਪੜੀ ਦੇਖ ਗਈ ਅਤੇ ਮੈਂ ਤਾਂ ਡੱਬਾ ਖੋਲ੍ਹ ਕੇ 5-4 ਪੀਸ ਖਾ ਵੀ ਲਏ। ਵੀਰਪਾਲ ਦੀ ਫੇਵਰੇਟ ਚੀਜ਼ ਹੈ, ਮੇਰੀ ਫੇਵਰੇਟ ਚੀਜ਼ ਆ, ਬਹੁਤ ਸਵਾਦ ਲੱਗਦੀ ਆ। ਪਤੀਸਾ ਦੇ ਸੋਨ ਪਾਪੜੀ ਹੁੰਦਾ ਆਲਮੋਸਟ ਸੇਮ ਹੀ ਹੁੰਦੇ ਆ, ਪਰ ਦੋਨੇ ਚੀਜ਼ਾਂ ਹੀ ਮੇਰੀਆਂ ਫੇਵਰੇਟ ਆ। ਹਾਂ, ਸੋਨ ਪਾਪੜੀ ਹੋਰ ਵੀ ਮੈਂ ਤੁਹਾਨੂੰ ਹੁਣੇ ਡੈਡੀ ਸਾਡੇ ਹੱਥ ਕੀ ਲੈ ਕੇ ਆਇਆ ਅਤੇ ਘਰ ਦਾ ਸਮਾਨ ਕੀ ਲੈ ਕੇ ਆਇਆ ਜੀ। ਤੇ ਆਪਣਾ ਸੌਦਾ ਆ ਗਿਆ ਤੇ ਹੁਣ ਸੌਦੇ ਵਿੱਚ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੰਪੋਰਟੈਂਟ ਚੀਜ਼ ਦਿਖਾਉਣੀ ਆ। ਇੰਪੋਰਟੈਂਟ ਚੀਜ਼ ਹੈਗੀ ਆ ਆਏ ਬੋਲੀ ਜਾਂਦੀ ਨਿਊਜ਼ ਵਾਲਿਆਂ ਨੂੰ, ਕਿਉਂਕਿ ਪਤਾ ਕੀ ਚੱਕਰ ਆ, ਸਾਨੂੰ ਚਾਹ ਕੋਈ ਪਸੰਦ ਨਹੀਂ ਆਉਂਦੀ। ਪਿਛਲੀ ਵਾਰ ਵੀ ਮੈਂ ਤੁਹਾਨੂੰ ਪੁੱਛਿਆ ਸੀਗਾ, ਉਦੋਂ ਮੈਨੂੰ ਹੁਣ ਇੰਨੀ ਯਾਦ ਵੀ ਕਿਹੜੀ ਕਿਹਨੇ ਚਾਹ ਰਿਕਮੈਂਡ ਕੀਤੀ ਹੈ ਤੁਸੀਂ, ਅਸੀਂ ਸੁਗੰਧ ਵੀ ਮੰਗਾ ਕੇ ਦੇਖ ਲਈ ਉਹ ਵੀ ਨਹੀਂ, ਜਮ੍ਹਾਂ ਬੇਕਾਰ ਜੀ ਬਣਦੀ ਹੈ। ਰੈੱਡ ਲੇਬਲ ਵੀ ਮੰਗਾ ਕੇ ਦੇਖ ਲਈ,
ਪਹਿਲਾ ਰੈਡ ਲੇਬਲ ਵਾਲੀ ਵਧੀਆ ਹੁੰਦੀ ਸੀ ਇੰਨਾ ਹੋਰ ਹੀ ਟੇਸਟ ਆਉਂਦਾ ਚਾਹ ਦਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਚਾਹ ਪੀਤੀ ਹੈ ਤੁਸੀਂ ਦੇ ਵਲੌਗ ਚ ਦੇਖਿਆ ਹੋਣਾ ਮੈਂ ਚਾਹ ਜਮਾਂ ਹੀ ਛੱਡਤੀ ਮੈਂ ਤਾਂ ਆਪ ਵੀ ਪੀ ਲੈਣੀ ਆ ਮਤਲਬ ਕਿ ਵੀ ਐਂ ਚਿੱਤ ਜਾ ਰਾਜੀ ਨਹੀਂ ਹੁੰਦਾ ਬੰਦੇ 1% ਵੀ ਨਹੀਂ ਚਾਹ ਵਧੀਆ ਲੱਗਦੀ ਫਿਰ ਅਸੀਂ ਡੈਡੀ ਨੂੰ ਆਖਿਆ ਵੀ ਤੁਸੀਂ ਤਾਜ ਦਾ ਛੋਟਾ ਡੱਬਾ ਲਿਆਓ ਪਹਿਲਾਂ ਆਪਾਂ ਵੀ ਪਹਿਲਾਂ ਨਾ ਸਾਡੇ ਕਿਲੋ ਡੇਢ ਕਿਲੋ 2 ਕਿਲੋ ਹੀ ਲੈ ਆਉਂਦੇ ਹੁੰਦੇ ਆ ਹੁਣ ਮੰਮੀ ਕਹਿੰਦੇ ਜਿਹੜੇ ਪਈ ਆ ਉਹਦੇ ਚ ਆਪਾਂ ਮਿਕਸ ਕਰਕੇ ਕਹਿੰਦੇ ਮਿਕਸ ਕਰਕੇ ਜਾਂ ਆਪਾਂ ਦੇਖ ਲਾਂਗੇ ਕਿਉਂਕਿ ਉਹ ਵੀ ਤਾਂ ਯੂਜ਼ ਕਰਨੀ ਹੋਈ ਹੈ ਹਨਾ ਤਾਂ ਕਰਕੇ ਆਪਾਂ ਐਲਕੀ ਤਾਜ ਮਹਿਲ ਚਾਹ ਬਣਾਈ ਹੈ ਮਗਾਈਏ ਜੇ ਵਧੀਆ ਹੋਈ ਤਾਂ ਆਪਾਂ ਗਾਂ ਤੋਂ ਇਹੀ ਪ੍ਰੈਫਰ ਕਰਾਂਗੇ ਇਹ ਬੈਸਟ ਹੀ ਹੁੰਦੀ ਹੈ ਬੈਸਟ ਹੁੰਦੀ ਹੈ ਇੱਕ ਕੱਪ ਲੈ ਕੇ ਆਏ ਆ ਡੈਡੀ ਲੈ ਕੇ ਆਏ ਸਾਰੇ ਪੂਜੀਆ ਪੂਜੀਆ ਇੱਕ ਰੇ ਲੈ ਕੇ ਆਏ ਆ ਚੌਲ ਮੂੰਗੀ ਚੌਲ ਦੇ ਕੀ ਕਿਹੜੇ ਹੈਗੇ ਘੜ ਜਾਏ ਤਾਂ ਉਤੇ ਹੀ ਨਹੀਂ ਮੈਨੂੰ ਵੀ ਲੱਗਦਾ ਚੱਕਰ ਪੈ ਗਈ ਆਪਣੀ ਮੈਗੀ ਇੱਕ ਆਪਣੇ ਆ ਗਏ ਬਿਸਟਕ ਬਿਸਟਕ ਇਹ ਇੱਕ ਸਾਨੂੰ ਕਿਸੇ ਨੇ ਦੱਸਿਆ ਵੀ ਆ ਆ ਇੱਕ ਜੀਰੇ ਵਾਲੇ ਬਿਸਕਟ ਲੈ ਆਏ ਨੂੰ ਕੋਈ ਨਹੀਂ ਮੈਂ ਤਾਂ ਇਹ ਬਿਸਟਕ ਖਾਣੇ ਨਹੀਂ ਨੂਨ ਕਰੇ ਮੈਨੂੰ ਸ਼ੂਗਰ ਫਰੀ ਬਿਸਕਟ ਲਿਆ ਤੇ ਸ਼ੁਕਰ ਹੈ ਨੂਨ ਕਰੇ ਆ ਰੇ ਬਿਸਕਟ ਸ਼ੂਗਰ ਫਰੀ ਬਿਸਕਟ ਮੈਨੂੰ ਵਧੀਆ ਲੱਗਦੇ ਕਿਉਂਕਿ ਮੈਂ ਮਿੱਠਾ ਬੰਦ ਕੀਤਾ ਹੋਇਆ ਮਿੱਠਾ ਮੈਂ ਜ਼ਰੂਰ ਬੰਦ ਕੀਤਾ ਹੋਇਆ ਬਟ ਹੁਣ ਮੈਂ ਜਿਹੜੇ ਸੋਨ ਪਾਪੜੀ ਦਾ ਡੱਬਾ ਆ ਉਹ ਨਹੀਂ ਮੈਂ ਛੱਡ ਸਕਦੀ ਉਹ ਤਾਂ ਖਾ ਕੇ ਹਟੂਗੀ ਸਾਨੂੰ ਕਿਸੇ ਨੇ ਦੱਸਿਆ ਵੀ ਸੇਧਾ ਨਮਕ ਪਾਇਆ ਕਰੋ ਤਾਂ ਕਰਕੇ ਅਸੀਂ ਡੈਡੀ ਕੋ ਅੱਜ ਸੇਧਾ ਨਮਕ ਪਕਾਇਆ ਇਹ ਕਾਹ ਲਿਆ ਮੈਂ ਡੈਡੀ ਨੇ ਪਊਏ ਜੇ ਜਦੋਂ ਅਸੀਂ ਵੱਡੀ ਬੋਤਲ ਲਿਆਉਣੀ ਨਾ ਜਿਵੇਂ ਕਈ ਵਾਰੀ ਇੱਕ ਕੋਈ ਵੀ ਰਿਸ਼ਤੇਦਾਰ ਆਉਂਦਾ ਜਾਂ ਕੁਝ ਵੀ ਉਹਦੀ ਫੂਕ ਨਿਕਲ ਜਾਂਦੀ ਮੁੱਢ ਫਿਰ ਸਾਨੂੰ ਪੀਣੀ ਪੈਂਦੀ ਵਾਟ ਯੂ ਮੀਨ ਬਾਈ ਫੂਕ ਆ ਗੈਸ ਆ ਚਾਹ ਫਿਰ ਸਾਨੂੰ ਪੀਣੀ ਪੈਂਦੀ ਆ ਤਾਂ ਕਰਕੇ ਅਸੀਂ ਤਾਂ ਫਾਹ ਹੀ ਵੜਤਾ ਸੀ 20 ਰੁਪਏ ਦੀ ਬੋਤਲ ਲਿਆ ਕਰੋ ਤੂੰ ਚੌਲ ਚੈੱਕ ਕਰ ਜਿਹੜੇ ਮਤਲਬ ਦੀ ਚੀਜ਼ ਆ ਵੀ ਕਿਹੜੇ ਲਿਆਂਦੇ ਆ ਮੈਨੂੰ ਐਂ ਲੱਗਦਾ ਵੀ ਚੌਲ ਹੋਰ ਆਏ ਨੇ ਸ਼ਾਇਦ ਕੀ ਗੱਲ ਹੀ ਆਏ ਆ ਬੇਇੱਜ਼ਤੀ ਹੋ ਗਈ ਇਹਦਾ ਬੇਇੱਜ਼ਤੀ ਹੋ ਗਈ ਇੱਕ ਵਾਰੀ ਅਸੀਂ ਸ਼ੈਂਪੂ ਜਾਂ ਪੁੜੀਆਂ ਲਿਆਉਣੇ ਹੁੰਦੇ ਆ ਸ਼ੀਸ਼ੀ ਨਹੀਂ ਲਿਆਉਂਦੇ ਹੈਂ ਹਾਂ ਬਈ ਸ਼ੀਸ਼ੀ ਦਾ ਪਤਾ ਨਹੀਂ ਲੱਗਦਾ ਹਿਸਾਬ ਜਾਣੀ ਆਉਂਦਾ ਸ਼ੈਂਪੂ ਨਾਲ ਚੱਲ ਦੋ ਪੁੜੀਆਂ ਪਾ ਲਾਂਗਾ 3 ਰੁਪਈਆਂ ਦੀ ਵੇਸਟ ਹੁੰਦੀ ਆ ਉਹ ਤਾਂ ਐਵੇਂ ਦਿਹਾ ਲੈਣੇ 2-2.5 ਸੌ ਦੀ ਸ਼ੀਸ਼ੀ ਹੁੰਦੀ ਉਹ ਮੈਨੂੰ ਥੋੜੀ ਜਿਹੀ ਉਹ ਨਹੀਂ ਲੱਗਦੀ ਵਰਥ ਇਟ ਨਹੀਂ ਲੱਗਦੀ ਖੜ ਜਾਏ ਮੈਨੂੰ ਆ ਕੇ ਚਲੋ ਫਰੋਲ ਲੈਣ ਦਿਓ ਸਾਨੂੰ ਸੌਦਾ ਆ ਗਿਆ ਆ ਗਿਆ ਚੌਲ ਆ ਗਿਆ ਮੋਟੇ ਆ ਮੈਂ ਲਿਖਿਆ ਸੀ ਸਪੈਸ਼ਲ ਬਨਸਪਤੀ ਪਤਲੇ ਚੌਲ ਪਤਾ ਨਹੀਂ ਕੀ ਡੈਡੀ ਨੂੰ ਆਤੇ ਮੋਟੇ ਲਿਆਉਂਦੇ ਆ ਨਾ ਹੋਰ ਹੀ ਬਣਦੇ ਤੇ ਮੇਰੀ ਗੱਲ ਸੁਣੋ ਮਿੰਦਰ ਹੁਣ ਮੈਂ ਐਂ ਕਰਦੀ ਆ ਇੱਕ ਵਾਰੀ ਆਪਣੇ ਇੰਪੋਰਟੈਂਟ ਸਮਾਨ ਜਿਹੜਾ ਆਪਣੀ ਮੈਗੀ ਆ ਇਹ ਮੈਂ ਕੱਢ ਲੈਣੀ ਆ ਮੈਗੀ ਬਾਕੀ ਫੇਰ ਸਾਂਭ ਲਾਂਗੇ ਉਸ ਤੋਂ ਬਾਅਦ ਤੇਰਾ ਪਸੰਦ ਆਏਗੀ ਕਿਉਂਕਿ ਉਹ ਦੁਆ ਦਾ ਚਲੋ ਚਲੇ ਬਾਹਰ ਐਕਚੁਅਲੀ ਜਿਹਨਾਂ ਮੰਮੀ ਦੇ ਦੁੱਖ ਰਿਹਾ ਸੀ ਸਿਰ ਮੰਮੀ ਪਈ ਸੀ ਮੰਮੀ ਨੂੰ ਪੀਰਪਲ ਜਾ ਕੇ ਨਹੀਂ ਆਂਟੀ ਗੰਡਾ ਚੀਰ ਦੇਂਗੇ ਮੈਂ ਜੀਨ ਪਹਿਨ ਕੇ ਮੁੜ ਕੇ ਨਹੀਂ ਪੂਣਾ ਤੋਂ ਨਾ ਬਹੁ ਆਂਟੀ ਮੈਂ ਚੀਰ ਦੇਂਗੀ ਆਂਟੀ ਕਹਿੰਦੀ ਹਾਂਜੀ ਜਰੂਰ ਚੀਰ ਦਿੰਦੇ ਫਿਰ ਆਂਟੀ ਆਂ ਇੰਨੀ ਕਾਲੀ ਬੋਲਦੀ ਆ ਤਾਈ ਮੰਮੀ ਮੂਹਰੇ ਪੀੜੀ ਰੱਖੀ ਬੈਠੀ ਆ ਤੇਰੀ ਕੀ ਬਿਮਾਰੀ ਆ ਤੂੰ ਕਹਤੇ ਰੱਖੀ ਪੀੜੀ ਬੇਅਕਲ ਨਾ ਹੋਵੇ ਤਾਂ ਕਿਸੇ ਥਾਲੀ ਸੱਚ ਰਾਤ ਫੋਨ ਆਇਆ ਸੀ ਨਾ ਜਿਨ੍ਹਾਂ ਦਾ ਉਹਨਾਂ ਨੇ ਦੱਸਿਆ ਸੀਗਾ ਵੀ ਆਹ ਕੁੱਜੇ ਦੇ ਵਿੱਚ ਅੰਡ ਕੇ ਬਦਾਮ ਪਿਓਗੇ ਤੜਕੇ ਨਿਰਨੇ ਕਾਲ ਜੇ ਖਾਇਆ ਕਰ ਤੇ ਤੇਰਾ ਤੇਰਾ ਸਿਰ ਸੁਰ ਦੁਖਦਾ ਉਹ ਬਹਿੰਦੇ ਹੀ ਹਟ ਜੂਗਾ ਮੰਮੀ ਪਏ ਆ ਬਦਾਮ ਪਿਓਂਦੀ ਤੜਕੇ ਅੱਜ ਖਾ ਲਈ ਉਹ ਤਾਂ ਪਾ ਕੇ ਜਾਏ ਪੱਲਿਆਂ 'ਚ ਕਹਿੰਦੇ ਆ ਕਿ ਬਦਾਮ ਪਿਉਂਦੇ ਸੀ ਜ਼ਿਆਦਾ ਤੇਜ਼ ਕਰਨ ਨੂੰ ਕਹਿੰਦੇ ਆਈ ਨਹੀਂ ਪਤਾ ਹੁਣ ਪਿਉਂਦੇ ਸੀ ਕਿੱਥੇ ਸੀਗੇ ਬੇਕਾਰ ਨੀ ਮੈਂ ਅੱਛੀਆਂ ਰੀਲਸ ਹੀ ਦੇਖਦੀ ਹੁੰਦੀ ਆ ਪਕਾਈ ਨਾ ਮਾਰ ਮੇਰੇ ਨਾਲ ਫਿਰ ਸਾਡੀ ਰੀਲ ਬਣਾ ਦੇ ਪਕਾਈ ਨਾ ਮਾਰ ਮੇਰੇ ਨਾਲ ਮੰਮੀ 2-3 ਗੰਢੇ ਚੀਰੀ ਪੈਕਟ 2-3 ਹੀ ਬਣਾਉਣੇ ਆ ਜਿਆਦਾ ਨੀ ਸਮਾਨ ਖਾਣਾ ਗਾਜਰਾਂ ਫੇਰ ਚੀਰ ਲਈ ਓਕੇ ਕੋ ਸਾਹਿਬ ਅੱਜ ਆਪ ਮੂਰੇ ਹੋਏ ਆ ਅੱਛਾ ਕੀ ਕੁਝ ਪਾਗਾ ਵਾਓ ਇੰਨਾ ਸੋਹਣਾ ਤੜਕਾ ਦਿਖੀ ਜਾਂਦਾ ਮਿੰਦਰ ਸਿਰਾ ਲਈ ਇੰਨੇ ਸਿਰਾ ਹਜੇ ਆਲੂ ਤੇ ਹੋਣੇ ਪਾਓ ਪਾਓ ਪਹਿਲਾਂ ਅਸੀਂ ਪਹਾੜਾਂ ਲਈ ਬਣਾਉਣੀ ਸੀਗੀ ਮੈਗੀ ਫਿਰ ਸਾਡਾ ਮੂਡ ਚੇਂਜ ਹੋ ਗਿਆ ਅਸੀਂ ਚਾਹ ਵੀ ਖਾਧੀ ਨੂੰ ਸਾਨੂੰ ਵਾਹਵਾ ਦਿਨ ਹੋ ਗਏ ਫਿਰ ਅਸੀਂ ਸੋਚਿਆ ਚਲ ਆਹ ਖਾ ਲੈਂਦੇ ਹਾਂ ਇਹ ਚੱਕ ਮੇਰੇ ਭਾਈ ਚੱਕ ਦੇ ਅੰਦਰ ਫੱਟੇ ਇਹ ਇਹ ਬਣ ਗਿਆ ਮਸਾਲਾ ਪੂਰਾ ਘੈਂਟ ਇਹਨੂੰ ਕਹਿੰਦੇ ਆ ਘੈਂਟ ਹੋਰ ਕਿਸ਼ਕੋਰ ਸਾਹਿਬ ਕਹਿੰਦੇ ਅੱਜ ਆਪ ਮੂਹਰੇ ਹੋਏ ਆ ਕਹਿੰਦੇ ਲਾਈਟ ਜਾਵੜੀ ਸੀਗੀ ਹੁਣ ਲਾਈਟ ਆ ਗਈ ਹੋਰ ਆ ਪੁੱਠੀ ਫੜੀ ਗਈ 5 ਮਿੰਟ ਵਾਲੀ ਮੈਗੀ ਆ 2 ਮਿੰਟ ਵਾਲੀ ਨਹੀਂ ਉਦੋਂ ਬਾਅਦ ਆਈ ਹੋਈ ਨੀ ਲਾਈਟ
ਅੱਛਾ ਪਾਣੀ ਪਾਤਾ ਹੁਣ ਇਸ ਤੋਂ ਬਾਅਦ ਤਾਂ ਫਿਰ ਮੈਂ ਕਿ ਆਲੂ ਤੇ ਨਾਲੇ ਮਟਰ ਰਹਿ ਗਿਆ ਥੋੜਾ ਹੋਰ ਪਾ ਦੇ ਮੈਂ ਦੇਣੀ ਹੈ ਪਾਉਣੀ ਹੈ ਆਪਾਂ ਬਣਾਉਣੇ 2 ਮਿੰਟ ਵਾਲੀ ਮੈਗੀ 4 ਪੈਕੇਟਸ ਬਣਾਏਗੇ ਹਮ ਲੋਕ ਅੰਦਰ 4 ਬਹੁਤ ਹੋਣਗੇ ਨਾ ਮੈਂ ਨਹੀਂ ਆ ਹੋਰ ਬਣਾ ਇੱਕ ਮੰਮੀ ਕਹਿੰਦੀ ਮੈਗੀ ਪਾ ਲੂੰਗੀ ਅੱਛਾ ਚਲ ਫਿਰ ਹੋਰ ਪਾਉਣੀ ਹੈ ਰੋਟੀ ਖਾਣੀ ਸਵੇਰ ਦੇ ਦੂੰ ਪਹਿਲਾਂ ਭੁੱਖ ਨਹੀਂ ਸੀਗੀ ਜਮਾ ਸੁੱਕੇ ਸੁੱਕੇ ਜਮਾ ਸੁੱਕੇ ਸੁੱਕੇ ਨੂੰ ਨਹੀਂ ਰੋਟੀ ਖਾਣੀ ਨੂੰ ਮੈਂ ਤਾਂ ਨਾਲ ਚਾਹ ਲਈ नींबू लाके खाने इधर हम आप अमरिंदर ने पानी पाता हजे लून मिर्च मसाला किसी तरीके का नहीं पाया करती बेइज्जती बस इन्हें जोग रही मैं तो बेइज्जती करा जोग रही तो ठीक है आ मेरे वाइट वाइट हो वेट लूज जर्नी दे विच अपने आ एसेंशियल आ मैं खानी खानी होर मेरा 2.5 किलो भार घट गया 15 दिन विच दी ते मेरी दसी मेरी डाइट की सी मिठा नहीं खाती ते होर भी आए जिमे चाह तो चाह दुध फटे चकते कोई नी गर्म पानी पी लांगे गर्म पानी पी लांगे सब कुछ डाइजेस्ट मॉर्निंग रूटीन चलती वॉक नहीं छड़ी मैं 5 बजे उठदी हां 5 बजे तो जाके 5:30 बजे तई ते 6:15 बजे तई काम करके फिर 20-25 मिनट जिहड़े लगदे आ वॉक दे ओह जाके आउणी आ फिर उस तों बाद घरे आके फिर काम करदी आ हां ते जे हुण मेरा 15 दिनां दे विच दी 2.5 किलो भार घट गया ते इहदा मतलब जे मैं महीना सही ए रेगुलर बेसिस ते जावां ते मेरा होर भी 5 किलो वेट घट सकदा घट हुण तू घट जा सकदी है क्योंकि मेरे अमरिंदर पैकेट गुथम गुथी हो जाती है चलो कोई नहीं तो हम आप उस तो बाद जो मैगी बनती है तो फिर आप दिखाने भी मैगी किमें की बनती है अपनी तो टेस्ट करके भी दसा भी किमें बनी वधिया बनी है घटिया बनी है कैसी लगी बहुत अच्छी लुक तो अच्छी आ रही है बाकी ये सही नहीं आ रहा कलर है ना खाके देख देंगे पापा चटनी अंदर ना ता ही नहीं सही आ रहा मेरे मुंह में इतना पानी आ गया उधर आ चिट्टी प्लेट में देखे हरी चट ना चिट्टी नु दस तेन केड़ी भागे आ चिट्टी दी भागे मम्मी लगी इधर सब्जी चीन गाजर अगे अम्मा आप संतरी भी बनाते होंगे हूँ इधर दूजी आंगन तो पीते उधर ऑन ड्यूटी चल रही है हो घड़ी है पीते हैलो सच मैं आए पूछना ही सी और कुछ कर लग गई मैं चाह पीनी है पापे ने आ कहती सत्ती कहती मैं पीऊंगी मम्मी तू चाह मम्मी तो मैं तो मूहरे रहने का चाह पी देख लैनी हाथ जो खराब कर देना गंदे जी मम्मी चीर लग्या भी कर देना चल देख दी फिर मैं चाह बना के लियानी है जे जी किता चीर दूंगी आ दसो जी किनू किनू पसंद है सब्जी चाउना अज डैडी लेके आए असं अज पहले दिन सर्दियों की सब्जी चबा अमरिंदर तो जमा पसंद नहीं पर मैं तो वधिया पसंद है असी कई तो है जेडे पहला रझा लेंगे है ना इनू पा के सब्जी च तो कई जो सब्जी बन जाती है उपर छिड़कते जी आ तो फिर सारे जन कमेंट करके दसो भी किनू किनू पसंद है ये हाँ जी तो टाइम हो गया 5:30 का तो आप सारा काम नबेड़ के वेले हाँ फाशा भी धोती गोहा वगैरह भी सैट था पठे पुठे पा के वेले हाँ
साढ़े पांच बजे आप डैडी कहते धारा आप छे बजे लगा क्डन फिर मैं सोचा भी चलो दो मिनट फोन देख लें ना आप ब्लॉग की क्लिप ला लें उदू बाद लेती नहीं सी तो जी आप ताजमहल चाह लैके आँदी है जो बनाई इन्नी ज़्यादा टेस्टी बनी वो मैं सारू रैफर करती हाँ भी तुम सारे जने एक बार ताजमहल चाह लिया के जरूर पियो है ना तो असी थोड़ी जी मैं तो अमरिंदर ने पीनी सी आंटी कहीं चल मैं भी घुट के पी लें डैडी इस वे पीते नहीं क्योंकि उन्होंने तेजाब बन जाता तो करके फिर असी दो तिना ने पीती बहुत ज़्यादा टेस्टी बनी तो बस हूँ अपन धारा रह गई धारा दूजा कट के तो असी तो मैगी खा ली सी मैं तो अमरिंदर ने तो रोटी खानी नहीं जो खाधी तो असं एक अद्धी खा लाँगा तो आप फिर उस तो बाद धारा धूरा कट के फिर उस तो बाद कम नबेड़ के फिर आप रोटी बनावे तो रोटी बना के फिर आप मिलते हैं वैसे जो रोटी बनाने तो पहले अपने को गलबात हुई तो आप जरूर सुनावे इतों नहीं तो फिर आप रोटी पका के थोड़ा मिलेंगे। हाँ जी तो आप कम कुम नबेड़ के हो गए फ्री आप रोटी रोटी पका ली खा भी ली तो असी मैं तो अमरिंदर ने अच्छे रोटी नहीं खाधी बस असं तो सोन पापड़ी खा के सौ जाएंगा अमरिंदर का तो वैसे मैंने पक्का बाकी पक्का पता नहीं भी सोन पापड़ी खा के सौगी कि वैसे ही सौ जूगी पर मैं तो सोन पापड़ी खानी खानी है क्योंकि मेरी फेवरेट है तो अच्छ मेरा चीट डे से वैसे तो मैं थोड़ा पता भी मैं डाइटिंग कर रही हूँ पर अच्छ मैं जो एक बार खा ली एक खाधा भी दो खाधा भी हो जी फिर मैं चल हूँ दो चार टिक्किया खा ही लवेंगे कुछ नहीं हूँ तो सोन पापड़ी के नाल कि मेरे मुझ पानी आ गया से होपसो थोड़ा आह ब्लॉग वधिया लग्या होगा है ना अपना डेली रूटीन का ब्लॉग सगा तो आप कल भी ब्लॉग बनावे जब तक मम्मी अर्गे आने फिर आप सारा ब्लॉग शूट करा है ना तो अज्द वीडियो अज की वीडियो आप इत ही करते हैं वीडियो लाइक शेयर कमेंट जरूर करो तो चैनल में जरूर सबसक्राइब करो तो मैं सोचती हूँ भी जो हूँ असं भूआ को गंगा जो बठिंडे गंगा तो असं फोन का कवर भी लेके आना मेरे फोन का कवर इतों पता नहीं इतों किराया जहा होया पाया मैं चल मैं गर्लिश लुक तो कोई कवर लैके आऊँगी तो वीडियो लाइक शेयर कमेंट जरूर करो तो चैनल जरूर सबसक्राइब करो टिल दैन बाय बाय टेक केयर।